ਤੁਸੀਂ ਦੇਖ ਰਹੇ ਹੋ ਫੈਕਟ ਨਿਊਜ਼ ਤੇ ਮੈਂ ਹਾਂ ਮਨਵੀਰ ਸਫਰਵਾਲ ਜਲੰਧਰ ਦੀ ਮਕਸੂਦਾ ਮੰਡੀ ਦੇ ਵਿੱਚ ਮੌਜੂਦ ਹਾਂ। ਖਬਰ ਇਸ ਤੁਹਾਨੂੰ ਜਿਹੜੀ ਦੱਸਣ ਜਾ ਰਿਹਾ ਕਿ ਆਧਾਰ ਕਾਰਡ ਦੇ ਉੱਪਰ ਜਿਹੜੇ ਹੁਣ 4 ਕਿਲੋ ਪਿਆਜ਼ ਜਿਹੜੇ ਤੁਹਾਨੂੰ ਮਿਲਦੇ ਨਜ਼ਰ ਆਣਗੇ। 78 ਨੰਬਰ ਦੁਕਾਨ, ਮੈਂ ਦੁਕਾਨ ਵੀ ਤੁਹਾਨੂੰ ਦਿਖਾ ਦਿੰਦਾ, 78 ਨੰਬਰ ਦੁਕਾਨ ਹੈ। ਉਹਨਾਂ ਨੇ ਜਿਹੜੇ ਬੈਨਰ ਵੀ ਲਗਾਏ ਹੋਏ ਹੈ NCCF ਵੱਲੋਂ, ਜਿਹੜਾ ਭਾਰਤ ਸਰਕਾਰ ਵੱਲੋਂ ਇੱਕ ਰਿਆਇਤੀ ਦਰ ਤੇ ਪਿਆਜ਼ ਦੀ ਵਿਕਰੀ ਨੂੰ ਲੈ ਕੇ 25 ਰੁਪਏ ਕਿਲੋ। ਤੁਸੀਂ ਪੋਸਟਰ ਵੀ ਦੇਖ ਸਕਦੇ ਹੋ, ਉੱਪਰ ਲਿਖਿਆ ਜਾਗੋ ਗ੍ਰਾਹਕ ਜਾਗੋ। ਉਸਦੇ ਨਾਲ ਭਾਰਤ ਸਰਕਾਰ ਦੁਆਰਾ ਰਿਆਇਤੀ ਦਰ ਪਰ ਪਿਆਜ਼ ਦੀ ਵਿਕਰੀ ਨੂੰ ਲੈ ਕੇ 25 ਰੁਪਏ ਕਿਲੋ ਜਿਹੜੇ ਪਿਆਜ਼ ਜਿਹੜੇ ਇੱਥੇ ਮਿਲਦੇ ਨਜ਼ਰ ਆਣਗੇ। ਇਸਦੇ ਲਈ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਬਹੁਤ ਹੀ ਜ਼ਰੂਰੀ ਹੈ। ਆਧਾਰ ਕਾਰਡ ਦੇ ਉੱਪਰ ਤੁਹਾਨੂੰ 4 ਕਿਲੋ ਪਿਆਜ਼ ਹਰ ਇੱਕ ਬੰਦੇ ਨੂੰ ਇੱਥੇ ਜਿਹੜੇ ਮਿਲਣਗੇ ਸਵੇਰੇ 9 ਵਜੇ ਤੋਂ ਲੈ ਕੇ 10 ਵਜੇ ਤੱਕ। ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਕੁਝ ਆਟੋ ਰਿਕਸ਼ਾ ਵੀ ਤਿਆਰ ਕੀਤੇ ਗਏ ਨੇ। ਆਟੋ ਰਿਕਸ਼ਾ ਦੇ ਵਿੱਚ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਇਹਨਾਂ ਦੀਆਂ ਟੀਮਾਂ ਜਾਣਗੀਆਂ ਤੇ 25 ਰੁਪਏ ਕਿਲੋ ਜਿਹੜੇ ਪਿਆਜ਼ ਜਿਹੜੇ ਦਿੱਤੇ ਜਾਣਗੇ। ਕੁਝ ਗਾਹਕ ਵੀ ਆਏ ਨੇ, ਉਹਨਾਂ ਨਾਲ ਗੱਲ ਕਰਦੇ। ਕੀ ਨਾਮ ਤੁਹਾਡਾ? ਅਸ਼ੋਕ ਟੰਡਨ। ਕਿੱਥੋਂ ਆਏ ਜੀ ਤੁਸੀਂ? ਮੈਂ ਗੁਰੂ ਗੋਬਿੰਦ ਸਿੰਘ। ਖਬਰ ਦੇਖ ਕੇ? ਖਬਰ ਆਵਾਸ਼ ਕੀ ਸੁਣਿਆ? ਪੜਿਆ ਹੈ ਉਹ ਕੀ ਆਇਆ ਕਿ 25 ਰੁਪਏ ਕਿਲੋ ਆ। ਪਿਛਲਾ 78 ਨੰਬਰ, ਕੱਲੀ 78 ਨੰਬਰ ਦੁਕਾਨ। ਹਾਂਜੀ, ਹੋਰ ਵਧੀਆ ਬੜੀ। ਪਰ 8 ਤੋਂ 9 ਜਾਂ 9 ਤੋਂ 10 ਐਦਾਂ ਕੁਝ ਟਾਈਮ ਰੱਖਿਆ ਹੋਇਆ? ਟਾਈਮ ਤਾਂ ਬਹੁਤ ਮਾੜਾ ਹੈ। ਜੋ ਮਰਜ਼ੀ ਆਸਾ ਨਾ ਬੰਦਾ, ਜੋ ਮਰਜ਼ੀ ਆਸਾ। ਗਾਹਕ ਔਰ ਮੌਤ ਦਾ ਪਤਾ ਥੋੜਾ ਹੈਗਾ, ਉਹ ਸਾਨੂੰ ਕੀ ਪਤਾ ਦੁਕਾਨ ਖੁੱਲੀ ਜਾਂ ਨਹੀਂ ਖੁੱਲੀ। ਹੁਣ ਪਤਾ, ਮੈਨੂੰ 2 ਘੰਟੇ ਹੋ ਗਏ ਲੱਭਦੇ ਨੂੰ ਜੀ। ਕਦੀ ਉਧਰ ਲੱਭਦਾ, ਕਦੀ ਉਧਰ ਲੱਭਦਾ, ਕਦੀ ਕੋਈ ਸੈਟੀਸਫੈਕਸ਼ਨ ਨਹੀਂ ਕਰਦਾ। ਵੈਸੇ ਮੰਡੀ ਚ ਕੀ ਰੇਟ ਪਿਆ? ਪਿਆਜ਼ 70 ਰੁਪਏ ਦੱਸਦੇ ਜੀ। ਇੱਥੇ 25 ਰੁਪਏ? 25 ਰੁਪਏ ਇਹ ਮਹਿੰਗੇ ਚੱਲ ਗਈ, ਇਹ ਭੇਟ ਚੱਲ ਗਈ ਹੈ। ਭਾਰਤ ਸਰਕਾਰ ਵੱਲੋਂ ਕੀਤਾ ਗਿਆ, ਉਹਨਾਂ ਨੇ ਬੈਨਰ ਵੀ ਲਾਇਆ, ਤੁਸੀਂ ਦੇਖ ਸਕਦੇ ਹੋ ਵੀ। ਧੰਨਵਾਦ। ਹਾਂਜੀ, ਚਲੋ ਦਿਓ ਫਿਰ ਪਿਆਜ਼ ਤਾਂ ਦਿਓ ਨਾ, ਉਹ ਚੱਲ ਕੇ ਆਏ। ਉਹ ਤਾਂ ਉਹਨਾਂ ਨੇ ਦੇਣੇ ਹੈ। ਹਾਂ, ਇਹਨਾਂ ਨੇ ਕਹਿੰਦਾ ਭਾਈ ਸਾਹਿਬ ਨੂੰ 25 ਰੁਪਏ ਪਿਆਜ਼ ਮਿਲਣਗੇ। ਠੀਕ ਹੈ, ਬਹੁਤ ਵਧੀਆ ਜੀ। ਉਹਨਾਂ ਦਾ ਕਹਿਣਾ ਕਿ ਗਲੀਆਂ ਦੇ ਵਿੱਚ ਆਟੋ ਵੀ ਜਿਹੜੇ ਚਲਾਏ ਜਾਣਗੇ, ਉਹ ਘਰ ਘਰ ਜਾ ਕੇ 25 ਰੁਪਏ ਕਿਲੋ। ਮੈਂ ਸਾਰੇ ਆਪਣੀ ਕਲੋਨੀ ਦੇ ਵਿੱਚ ਦੇਖਣ, 500 ਘਰ ਹੋਣੇ, ਮੈਂ ਕਲੋਨੀ ਦੇ ਵਿੱਚ ਕਹਿ ਦੂੰਗਾ। ਆਧਾਰ ਕਾਰਡ ਲਿਆਂਦਾ? ਆਧਾਰ ਕਾਰਡ ਨਹੀਂ ਲਿਆਂਦਾ। ਅਖਬਾਰ ਚ ਤਾਂ ਉਹ ਵੀ ਲਿਖਿਆ ਨਾ, ਆਧਾਰ ਕਾਰਡ ਨਹੀਂ ਲਿਆ, ਉੱਥੇ ਵੀ ਆ ਕੇ ਪੜੇ। ਆਧਾਰ ਕਾਰਡ ਤੋਂ ਬਗੈਰ? ਚਲੋ ਕੋਈ ਗੱਲ ਨਹੀਂ, ਫਿਰ ਲਿਆ ਲਿਆ ਯਾਰ। ਆਧਾਰ ਕਾਰਡ ਮੰਗਵਾ ਲਓ ਤੁਸੀਂ। ਹੁਣ ਮੈਂ ਕਿੱਥੇ ਲੈ ਕੇ ਜਾ ਰਿਹਾ? ਕਿੰਨੇ ਦੂਰ ਆਏ? ਹੁਣ ਆਈਏ 7-8 ਕਿਲੋਮੀਟਰ। ਬਿਲਕੁਲ, ਦੇਖੋ ਤੁਸੀਂ ਲੋਕ ਜਿਹੜੇ, ਜਦੋਂ ਪਤਾ ਚੱਲਿਆ ਕਿ 25 ਰੁਪਏ ਕਿਲੋ ਪਿਆਜ਼ ਇੱਥੇ ਮਿਲ ਰਹੇ ਨੇ, ਤੇ ਲੋਕ ਵੀ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਕਿ ਭਾਰਤ ਸਰਕਾਰ ਦੁਆਰਾ ਰਿਆਇਤੀ ਦਰਾਂ ਤੇ ਸਰਕਾਰ ਸੇ ਰਸੋਈ ਤੱਕ ਪਿਆਜ਼ ਕੀਮਤ 25 ਰੁਪਏ ਕਿਲੋ, ਨਾਲ ਹੀ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਆਧਾਰ ਕਾਰਡ ਵੀ ਜਿਹੜੇ ਉਹ ਲਿੱਤਾ ਜਾਵੇਗਾ, ਤੇ ਹਰ ਇੱਕ ਵਿਅਕਤੀ ਨੂੰ 4 ਕਿਲੋ ਪਿਆਜ਼ ਜਿਹੜੇ ਦਿੱਤੇ ਜਾਣਗੇ। ਜਦੋਂ ਇਹ ਖਬਰ ਜਲੰਧਰ ਦੇ ਵਿੱਚ ਲੋਕਾਂ ਨੂੰ ਪਤਾ ਚੱਲੀ ਤਾਂ ਲੋਕ ਵੀ ਜਿਹੜੇ ਇੱਥੇ ਆਉਣੇ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਕਿ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਕਾਫੀ ਦੂਰ ਤੋਂ ਆਏ ਆ, ਜਦੋਂ ਪਤਾ ਚੱਲਿਆ ਕਿ 25 ਰੁਪਏ ਕਿਲੋ ਪਿਆਜ਼ ਜਿਹੜੇ ਮਿਲ ਰਹੇ ਨੇ। ਇਸ ਤਰ੍ਹਾਂ ਹੀ ਜਿਹੜੇ ਓਨਰ ਹੈ ਉਹ ਅੱਜ ਵੀ ਇੱਕ ਮੀਟਿੰਗ ਕਰ ਰਹੇ ਨੇ। ਮੀਟਿੰਗ ਤੋਂ ਬਾਅਦ ਜਿਹੜੇ ਗੱਲਬਾਤ ਕਰਨਗੇ, ਉਹਨਾਂ ਦਾ ਕਹਿਣਾ ਕਿ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਜਾਵੇਗਾ ਕਿ ਜਿਹੜੇ ਲੋਕਾਂ ਦੇ ਘਰਾਂ ਤੱਕ ਪਿਆਜ਼ ਪਹੁੰਚਾਣੇ ਆ, ਜਿਹੜੀਆਂ ਟੀਮਾਂ ਲਗਾਉਣੀਆਂ, ਉਸਦੀ ਜਿਹੜੀ ਪੈਕਿੰਗ ਵੀ ਕੀਤੀ ਜਾ ਰਹੀ ਹੈ, ਨਾਲ ਮੀਟਿੰਗ ਕੀਤੀ ਜਾ ਰਹੀ ਹੈ ਕਿ ਆਧਾਰ ਕਾਰਡ ਦੇ ਉੱਪਰ ਜਿਹੜੇ 4 ਕਿਲੋ ਪਿਆਜ਼ ਦੇਣੇ ਆ, ਉਸਦੀ ਪੂਰੀ ਜਿਹੜੀ ਰਣਨੀਤੀ ਕਿਸ ਤਰ੍ਹਾਂ ਤਿਆਰ ਕੀਤੀ ਜਾਵੇਗੀ। ਉਸ ਤੋਂ ਬਾਅਦ ਹੀ ਜਿਹੜਾ ਹਰ ਇੱਕ ਗਲੀ ਮੁਹੱਲੇ ਤੱਕ ਜਿਹੜੇ 25 ਰੁਪਏ ਕਿਲੋ ਪਿਆਜ਼ ਲੋਕਾਂ ਤੱਕ ਜਿਹੜਾ ਪਹੁੰਚਾਇਆ ਜਾਵੇਗਾ। ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਰਣਨੀਤੀ ਤਿਆਰ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਸਾਰਾ ਕੁਝ ਤਿਆਰ ਕੀਤਾ ਜਾਂਦਾ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਚੱਲਿਆ ਕਿ 25 ਰੁਪਏ ਕਿਲੋ ਪਿਆਜ਼ ਜਿਹੜੇ ਮਿਲ ਰਹੇ ਨੇ, ਤੇ ਲੋਕ ਜਿਹੜੇ ਹੈ ਜਲੰਧਰ ਦੇ ਮਕਸੂਦਾ ਮੰਡੀ ਦੇ 78 ਨੰਬਰ ਦੁਕਾਨ ਦੇ ਉੱਪਰ ਪਹੁੰਚਣਾ ਸ਼ੁਰੂ ਹੋ ਗਏ ਨੇ, ਤੇ ਪਿਆਜ਼ ਦੀ ਜਿਹੜੀ ਮੰਗ ਵੀ ਕਰ ਰਹੇ ਹੈ ਕਿ ਸਾਨੂੰ ਵੀ ਜਿਹੜਾ 25 ਕਿਲੋ ਪਿਆਜ਼ ਜਿਹੜਾ ਦਿੱਤਾ ਜਾਵੇ। ਪਰ ਮੈਂ ਤੁਹਾਨੂੰ ਇੱਕ ਵਾਰੀ ਦੱਸ ਦਵਾਂ ਜਾਣਕਾਰੀ ਦੇ ਵਿੱਚ ਕਿ ਸਵੇਰੇ 8 ਤੋਂ 9 ਵਜੇ ਤੱਕ ਹੀ ਜਿਹੜਾ ਇੱਥੇ ਆਧਾਰ ਕਾਰਡ ਦੇ ਉੱਪਰ 4 ਕਿਲੋ ਪਿਆਜ਼ ਜਿਹੜੇ 25 ਰੁਪਏ ਰੇਟ ਜਿਹੜਾ ਰੱਖਿਆ ਗਿਆ ਉਹ ਤੁਹਾਨੂੰ ਮਿਲਣਗੇ। ਕੈਮਰਾਮੈਨ ਰੇਸ਼ਾ ਦੇ ਨਾਲ ਮਨਵੀਰ ਸਫਰਵਾਲ, ਫੈਕਟ ਨਿਊਜ਼, ਜਲੰਧਰ।